ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਆਪਣੇ ਇਸ ਸਟੂਡੀਓ ਦੇ ਵਿੱਚ ਔਰ ਇਸ ਚੈਨਲ ਦੇ ਉੱਤੇ। ਸੋ ਅੱਜ ਅਸੀਂ ਜਿਵੇਂ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਕੋਈ ਨਾ ਕੋਈ ਮੁੱਦਿਆਂ ਨੂੰ ਲੈ ਕੇ ਸਮਝ ਤੇ ਆਉਂਦੇ ਹਾਂ। ਮੁੱਦੇ ਬਾਹਰ ਜਾਣ ਵਾਲੇ ਲੋਕਾਂ ਲਈ ਖਾਸ ਰਹਿਣਗੇ। ਬਾਹਰ ਜਾਣ ਤੋਂ ਭਾਵ ਜਿਹੜੇ ਵਿਦਿਆਰਥੀ ਆਪਣੀ ਸਟੱਡੀ ਕੰਪਲੀਟ ਕਰਨ ਲਈ ਹੋਰਨਾਂ ਮੁਲਕਾਂ ਦੇ ਵਿੱਚ ਜਾਣਾ ਚਾਹੁੰਦੇ ਨੇ। ਅੱਜ ਪੰਜਾਬ ਦੀ ਗੱਲ ਕਰ ਲਈਏ ਤਾਂ ਕੈਨੇਡਾ ਦੀ ਹੋੜ ਲੱਗੀ ਹੋਈ ਹੈ, UK ਦੀ ਹੋੜ ਲੱਗੀ ਹੋਈ ਹੈ, ਔਰ ਜਿਹੜੇ ਵਿਦਿਆਰਥੀ ਆਸਟ੍ਰੇਲੀਆ ਜਾਣਾ ਚਾਹੁੰਦੇ ਸੀ ਕਿਤੇ ਨਾ ਕਿਤੇ ਡਰ ਗਏ ਸੀ ਉਦੋਂ ਜਦੋਂ ਅਸੈਸਮੈਂਟ ਲੈਵਲ 3 ਦੇ ਵਿੱਚ ਭਾਰਤ ਨੂੰ ਲਿਆਂਦਾ ਗਿਆ। ਸੋ ਇਹ ਤਿੰਨਾਂ ਮੁਲਕਾਂ ਦਾ ਹੀ ਮਾਹਰ ਓਮ ਗਲੋਬਲ, UK ਬਹੁਤ ਵੱਡੀ ਗਿਣਤੀ 'ਚ ਬੱਚਾ ਭੇਜਿਆ, ਕੈਨੇਡਾ ਬਹੁਤ ਵੱਡੀ ਗਿਣਤੀ 'ਚ ਬੱਚਾ ਭੇਜਿਆ। ਇੱਕ ਸ਼ੋਅ ਦੇ ਵਿੱਚ ਅਸੀਂ 50-50 ਵੀਜ਼ੇ ਲੱਗੇ ਵਿਖਾਏ ਇੱਕ ਦਿਨ ਦੇ ਵਿੱਚ। ਆਸਟ੍ਰੇਲੀਆ ਆਲਰੇਡੀ ਤੁਸੀਂ ਜਾਣਦੇ ਹੋ ਕਿ ਜਿਹੜੇ ਮਾਰਾ ਲੋਇਰ ਇਹਨਾਂ ਦੇ ਪੈਨਲ 'ਤੇ ਨੇ, ਮਾਰਾ ਲੋਇਰ ਨੇ ਇਹਨਾਂ ਦੇ ਬ੍ਰਦਰ, ਆਸਟ੍ਰੇਲੀਆ, UK, ਕੈਨੇਡਾ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਤੁਸੀਂ ਸਾਨੂੰ ਸੁਣ ਰਹੇ ਹੋ, ਚਾਹੇ TV ਚੈਨਲ ਰਾਹੀਂ ਚਾਹੇ ਸੋਸ਼ਲ ਮੀਡੀਆ ਰਾਹੀਂ, ਕੈਨੇਡਾ, UK ਅਤੇ ਆਸਟ੍ਰੇਲੀਆ ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚ ਪੜ੍ਹਾਈ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਤਾਂ ਮੇਰੇ ਖਿਆਲ 'ਚ ਓਮ ਗਲੋਬਲ ਨਾਲੋਂ ਚੰਗੀ ਟਰਾਂਸਪੇਰੈਂਟ ਇਨਫੋਰਮੇਸ਼ਨ ਸ਼ਾਇਦ ਕੋਈ ਏਜੰਟ, ਕੋਈ ਕੰਸਲਟੈਂਟ ਨਹੀਂ ਦੇ ਪਾਉਂਦਾ ਹੋਣਾ। ਸੋ ਅੱਜ ਓਮ ਗਲੋਬਲ ਤੋਂ ਮਿਸਟਰ ਰਮਨ ਦੋਸਾਂਝ ਜੀ ਸਾਡੇ ਨਾਲ ਹਾਜ਼ਰ ਨੇ। ਰਮਨ ਜੀ ਨਾਲ ਗੱਲਬਾਤ ਕਰਾਂਗੇ ਕਿ ਕੈਨੇਡਾ ਰਿਫਿਊਜ਼ਲ ਇੰਨੇ ਵੱਡੇ ਪੱਧਰ 'ਤੇ ਪਿੱਛੇ ਹੋਈਆਂ, ਉਹਦੇ ਕਾਰਨ ਕੀ ਸੀ, ਹੁਣ ਸਿਨੈਰੀਓ ਕੀ ਚੱਲ ਰਿਹਾ, ਜਿਹੜੇ ਬੱਚਿਆਂ ਨੂੰ UK ਦੇ ਵਿੱਚ ਜਨਵਰੀ ਸੈਸ਼ਨ ਨਹੀਂ ਮਿਲ ਪਾਇਆ ਉਹ ਬੱਚੇ ਹੁਣ ਕੀ ਕਰ ਸਕਦੇ ਆ, ਜਿਨ੍ਹਾਂ ਦੀ ਔਫਰਾਂ ਆ ਗਈਆਂ ਪਰ ਕੈਸ਼ ਕੈਂਸਲ ਹੋ ਗਈਆਂ, ਜਿਹੜੇ ਵਿਦਿਆਰਥੀ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ 2018-19 ਪਾਸ ਨੇ, ਕੀ ਉਹ ਆਸਟ੍ਰੇਲੀਆ ਜਾ ਸਕਦੇ ਆ, ਇਹਨਾਂ ਗੱਲਾਂ 'ਤੇ ਚਰਚਾ ਕਰਾਂਗੇ ਰਮਨ ਉਹਨਾਂ ਦੇ ਨਾਲ। ਰਮਨ ਜੀ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸੋ ਰਮਨ ਜੀ, ਸ਼ੁਰੂ ਕਰ ਲਈਏ ਕੈਨੇਡਾ ਤੋਂ। ਜਦੋਂ ਤੁਹਾਡੇ ਚੰਡੀਗੜ੍ਹ ਆਫਿਸ ਅਸੀਂ ਵਿਜ਼ਿਟ ਕਰਦੇ ਸੀ ਤਾਂ ਇੱਕ ਦਿਨ ਦੇ ਵਿੱਚ 30-30 40-40 ਜਿਹੜੇ ਆ ਉਹ ਵੀਜ਼ੇ ਲੱਗੇ ਵੇਖੇ। ਸੋ 40-40 ਵੀਜ਼ੇ ਇੱਕ ਦਿਨ ਦੇ ਵਿੱਚ ਲੱਗਣਾ ਬਹੁਤ ਵੱਡੀ ਗੱਲ ਹੈ ਕਿਸੇ ਆਮ ਏਜੰਟ 'ਤੇ, ਜਿਹੜਾ ਉਹ ਖੇਡ ਰਹੀ ਹੈ 40 ਵੀਜ਼ੇ ਇੱਕ ਦਿਨ ਦੇ ਵਿੱਚ। ਪਿੱਛੇ ਜੇ ਬੜੀਆਂ ਰਿਫਿਊਜ਼ਲਸ ਆਈਆਂ, ਜਿਹੜਾ ਵੀ ਕੰਸਲਟੈਂਟ ਇਸ ਮੰਚ 'ਤੇ ਆ ਕੇ ਬੈਠਦਾ ਸੀ ਉਹ ਇਹ ਕਹਿੰਦਾ ਸੀ ਕਿ ਕੈਨੇਡਾ ਦੇ ਵਿੱਚ ਰਿਫਿਊਜ਼ਲ ਬਹੁਤ ਆ ਰਹੀ ਹੈ। ਪਹਿਲਾਂ ਆਪਾਂ ਸ਼ੁਰੂ ਕੈਨੇਡਾ ਤੋਂ ਕਰ ਲਈਏ। ਹਾਂਜੀ, ਕੀ ਕਾਰਨ ਆ ਇੰਨੀ ਵੱਡੀ ਰਿਫਿਊਜ਼ਲਸ ਦਾ, ਔਰ ਕੀ ਹੁਣ ਬੱਚਾ ਕੈਨੇਡਾ ਲਈ ਅਪਲਾਈ ਕਰੇ ਜਾਂ ਹਾਲੇ ਵੀ ਰਿਫਿਊਜ਼ਲ ਦਾ ਦੌਰ ਹੀ ਚੱਲਦਾ ਪਿਆ? ਮਨੀਸ਼ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਲਾਸਟ ਨਵੰਬਰ, ਦਸੰਬਰ, ਜਨਵਰੀ 'ਚ ਹਰ ਇੱਕ ਕੰਸਲਟੈਂਟ ਦੀ ਰਿਫਿਊਜ਼ਲ ਆਈ ਹੈ, ਚਾਹੇ ਅਸੀਂ ਹੈ, ਓਮ ਗਲੋਬਲ ਹੈ, ਚਾਹੇ ਕੋਈ ਵੀ ਅਦਰ ਕੰਸਲਟੈਂਟ ਹੈ, ਉਸਦੀ ਰਿਫਿਊਜ਼ਲਸ ਆਈ ਹੈ। ਬਟ ਕੋਈ ਵੀ ਬੰਦਾ ਐਕਸੈਪਟ ਨਹੀਂ ਕਰ ਰਿਹਾ ਵੀ ਰਿਫਿਊਜ਼ਲਸ ਆ ਰਹੀ ਹੈ। ਹਰ ਬੰਦਾ ਇਹ ਕਹਿ ਰਿਹਾ ਵੀ ਬਹੁਤ ਵੀਜ਼ੇ ਲੱਗ ਰਹੇ ਆ, ਕਿਤੇ ਕਿਤੇ ਬੱਚਿਆਂ ਨੂੰ ਇਹ ਕਹਿ ਕੇ ਹੀ ਅਪਲਾਈ ਕਰਾਇਆ ਜਾ ਰਿਹਾ, ਕੋਈ ਗੱਲ ਨਹੀਂ, ਵੀਜ਼ਾ ਆ ਰਿਹਾ, ਵੀਜ਼ਾ ਆ ਰਿਹਾ, ਇੱਧਰ ਦੇਖੋ ਸਾਡੇ ਕੋਲ 5-10 ਫਾਈਲਾਂ ਲਾਈਆਂ, ਇੱਕ ਅੱਧਾ ਵੀਜ਼ਾ ਆ ਕੇ ਦਿਖਾ ਕੇ ਸਾਰੇ ਕੇਸ ਬੁਕਿੰਗ ਵੱਲ ਹੋਏ ਪਏ ਆ। ਸੋ ਓਮ ਗਲੋਬਲ ਦੇ ਵੀ ਬਹੁਤ ਰਿਫਿਊਜ਼ਲਸ ਆਏ, ਅਸੀਂ ਐਕਸੈਪਟ ਕਰਦੇ ਹਾਂ ਵੀ ਕੈਨੇਡਾ 'ਚ ਬਹੁਤ ਹੀ ਨੰਬਰ ਆਫ ਜ਼ਿਆਦਾ ਰਿਫਿਊਜ਼ਲਸ ਆਈ ਲਾਸਟ 2-3 ਮੰਥਸ 'ਚੋਂ। ਪਰ ਅਸੀਂ ਲਾਸਟ 2 ਵੀਕਸ ਦੀ ਗੱਲ ਕਰੀਏ, ਜਿੱਦਾਂ ਕਿ ਪਿਛਲੇ ਸਾਲ ਦਾ ਓਮ ਗਲੋਬਲ ਦਾ ਰਿਜ਼ਲਟ ਰਿਹਾ, ਉਸ ਰਿਫਿਊਜ਼ਲ ਤੋਂ ਹੀ ਕੁਛ ਸਿੱਖਿਆ। ਮਿਸਟਰ ਪੁਨੀਤ ਖੰਨਾ ਜੀ ਜੋ ਕਿ ਇਸ ਟਾਈਮ ਕੈਨੇਡਾ 'ਚ ਆ, ਉਹਨਾਂ ਨਾਲ ਗੱਲਬਾਤ ਹੋਈ ਕਿ ਕਿੱਦਾਂ ਵੀਜ਼ਾ ਰਿਫਿਊਜ਼ਲ ਹੋ ਰਿਹਾ, ਵੀ ਕਿਉਂ ਹੋ ਰਿਹਾ, ਉਹਨਾਂ ਕਾਰਨਾਂ ਬਾਰੇ ਪਤਾ ਕੀਤਾ ਗਿਆ। ਮਿਸਟਰ ਹਰੀਤ ਗਾਬਾ ਜੀ ਨਾਲ ਗੱਲਬਾਤ ਹੋਈ। ਸੋ ਉਹਨਾਂ ਕਾਰਨਾਂ ਦਾ ਪਤਾ ਕਰਕੇ ਓਮ ਗਲੋਬਲ ਦੀ ਟੀਮ ਵੱਲੋਂ ਪੂਰਾ ਵਰਕਆਊਟ ਕੀਤਾ ਗਿਆ, ਪੂਰੀਆਂ ਫਾਈਲਾਂ 'ਤੇ ਦੁਬਾਰਾ ਰੀਲੋਜ਼ ਫਾਈਲਾਂ ਕੀਤੀਆਂ। ਅੱਜ ਅਸੀਂ ਉਹਨਾਂ ਸਟੂਡੈਂਟ ਨੂੰ ਵੀਜ਼ਾ ਡਿਲੀਵਰ ਕਰ ਚੁੱਕੇ ਹਾਂ, ਯਾਨੀ ਕਿ ਵੀਜ਼ੇ ਉਹਨਾਂ ਦੇ ਆ ਚੁੱਕੇ ਹੈ, ਪਾਸਪੋਰਟ ਅਸੀਂ ਉਸ ਸਟੂਡੈਂਟ ਨੂੰ ਦੇ ਚੁੱਕੇ ਹਾਂ। ਸੋ ਜੋ ਬੱਚੇ ਕੈਨੇਡਾ ਤੋਂ ਰਿਫਿਊਜ਼ ਹੋ ਚੁੱਕੇ ਆ, ਉਹਨਾਂ ਦੇ ਮਨ ਵਿੱਚ ਡਰ ਬੈਠ ਚੁੱਕਿਆ ਹੈ ਵੀ ਹਾਂਜੀ ਕੈਨੇਡਾ ਹੁਣ ਨਹੀਂ ਜਾਇਆ ਜਾਣਾ, ਉਹਨਾਂ ਸਟੂਡੈਂਟ ਨੂੰ ਮੈਂ ਖਾਸ ਰਿਕੁਐਸਟ ਕਰਦਾ ਵੀ ਇੱਕ ਵਾਰੀ ਆਪਣੀ ਰਿਫਿਊਜ਼ਲ ਲੈ ਕੇ ਆਪਣੇ ਜੋ ਵੀ ਡਾਕੂਮੈਂਟ ਹੈ ਉਹ ਓਮ ਗਲੋਬਲ ਦੇ ਕਿਸੇ ਵੀ ਆਫਿਸ 'ਚ ਜਲੰਧਰ, ਚੰਡੀਗੜ੍ਹ ਜਾਂ ਅੰਮ੍ਰਿਤਸਰ ਪਹੁੰਚੋ। ਸੋ ਅਸੀਂ ਤੁਹਾਡੀ ਪ੍ਰੋਫਾਈਲ ਅਸੈਸ ਕਰਾਂਗੇ, ਵਰਕਆਊਟ ਕਰਾਂਗੇ ਵੀ ਕਿੱਦਾਂ ਵੀਜ਼ਾ ਲਿਆ ਸਕਦਾ, ਕੀ ਗਲਤੀਆਂ ਕੀਤੀਆਂ ਗਈਆਂ, ਕਿ ਇਸ ਜੋ ਆਪਾਂ ਚੀਜ਼ਾਂ ਰਿਫਿਊਜ਼ਲ ਤੋਂ ਬਾਅਦ ਸਿੱਖਦੇ ਹਾਂ ਉਹ ਇੱਕ ਫਰੈਸ਼ ਕੇਸ 'ਤੇ ਨਹੀਂ ਸਿੱਖੀਆਂ ਜਾਂਦੀਆਂ ਜੀ। ਸੋ ਰਿਫਿਊਜ਼ਲਸ ਦਾ ਕਾਰਨ ਸੀ ਬਹੁਤ ਵੱਡੇ ਪੱਧਰ 'ਤੇ ਇੱਕ ਪਰਟੀਕੁਲਰ ਏਰੀਏ ਦੇ ਵਿੱਚ ਬੱਚਿਆਂ ਨੇ ਅਪਲਾਈ ਕਰ ਲਿਆ, 7-7 ਪਿੰਡ ਵਾਲਿਆਂ ਦੇ ਰਿਫਿਊਜ਼ਲ ਸੀ, ਅਸੀਂ ਵੈਨਕੂਵਰ, ਟੋਰਾਂਟੋ ਵਾਲੀ ਸਾਈਡ 'ਚ ਆਉਂਦੇ ਵੇਖੇ। ਦੂਜੇ ਪਾਸੇ ਦੇਖੀਏ ਤਾਂ ਬਹੁਤ ਸਾਰੇ ਕੰਸਲਟੈਂਟ ਐਸੇ ਸੀ ਜਿਨ੍ਹਾਂ ਵਿੱਚੋਂ ਓਮ ਗਲੋਬਲ ਵੇਖ ਸੀ, ਜਿਨ੍ਹਾਂ ਦੇ ਓਵਰਆਲ 6-6.5 ਬੈਂਡ 'ਤੇ ਅਸੀਂ ਵੀਜ਼ੇ ਲੱਗਦੇ ਵੀ ਵੇਖੇ। ਸੋ ਇੱਕ ਕੰਸਲਟੈਂਟ ਚੰਗਾ ਬਹੁਤ ਜ਼ਰੂਰੀ ਹੈ ਜੇਕਰ ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਜਾਣਾ ਚਾਹੁੰਦੇ ਹੋ। ਕੋਈ ਬੱਚਾ ਆ ਕੇ ਕਹਿ ਰਿਹਾ ਮੇਰਾ ਵੀਜ਼ਾ ਰਿਫਿਊਜ਼ ਹੋਗਾ ਕਿਉਂਕਿ ਮੇਰੇ ਏਜੰਟ ਨੇ ਚੰਗੀ SOP ਨਹੀਂ ਲਿਖੀ। ਕੋਈ ਬੱਚਾ ਅਸੀਂ ਵੇਖ ਰਹੇ ਹਾਂ ਬੱਚਾ +2 ਆਰਟਸ ਦੇ ਵਿੱਚੋਂ ਪਾਸ ਹੈ, ਨੋਨ ਮੈਡੀਕਲ 'ਚੋਂ ਪਾਸ ਹੈ, ਕਾਮਰਸ ਦੇ ਵਿੱਚੋਂ ਪਾਸ ਹੈ, ਉਹਨੂੰ ਅਰਲੀ ਚਾਈਲਡਹੁੱਡ ਦਾ ਕੋਰਸ ਦੇ ਦਿੱਤਾ ਜਾਂਦਾ। ਸੋ ਜਦੋਂ ਅਸੀਂ ਵਾਰ ਵਾਰ ਕਹਿੰਦੇ ਹਾਂ ਕਿ ਕੰਸਲਟੈਂਟ ਨੂੰ ਐਡਵਾਂਸ ਪੈਸੇ ਨਾ ਦਿਉ, ਐਡਵਾਂਸ ਪੈਸੇ ਨਾ ਦਿਉ, ਇਹੀ ਕਾਰਨ ਹੁੰਦਾ ਹੈ ਵੀਜ਼ੇ ਰਿਫਿਊਜ਼ਲ ਦਾ। ਜਦੋਂ ਕਿਸੇ ਨੇ 10-15 ਹਜ਼ਾਰ ਦੀ ਪਹਿਲੀ ਪਰਚੀ ਕੱਟਣੀ ਹੁੰਦੀ ਹੈ ਤੁਹਾਡੀ ਐਡਵਾਂਸ ਫੀਸ ਦੀ,
कोर्स रेलीवेंट मिले ना मिले उन्होंने 15,000 की 10,000 की अपनी कंपनी फीस की पर्ची कट लेनी है, तुहाडा कोर्स रेलीवेंट नहीं देना, वीज़ा अप्लाई कर देना है, लग गया तो तीर ने तुक्का हो जाना, वीज़ा रिफ्यूज करा के तुहाडे वाले कुछ नहीं बनता, पर एजेंट जिहड़ा कंसल्टेंट है 10-15,000 रुपया 20,000 रुपया जरूर अपनी कंपनी फीस कमा लेता है। अज वीज़िया की दौड़ नहीं लग रही, पहला एक दूजे कंसल्टेंट के दौड़ लगती सी कि तू इस सेमेस्टर किन्ने वीज़े ले तो दूसरे ने किन्ने ले तीसरे ने किन्ने ले। अज जो सिनेरियो बन चुका है, जो हालात बन चुके हैं पंजाब के, जिन्हें वड्डे गिणती दे विच बच्चे बाहर जाना चाहते हैं, अज दौड़ वीज़िया की नहीं लगी, माफ़ी चाहते हैं बड़े खुले शब्दों से कह रहे हैं, अज दौड़ वीज़िया की नहीं लगी एजेंट्स के, अज दौड़ लगी है कौन किन्ने केस ज़्यादा इकट्ठे करता है, कोई 50 केस इकट्ठा करता, कोई 100 करता, कोई 200 करता, 10-10, 20-20 हज़ार की पर्ची 200 ना गुणा कर लो, वेख लो किन्ने पैसे बनते, वो एजेंट की कमाई है, ताडा वीज़ा लगता नहीं लगता। अज जलंधर के एक एजेंट की गल कर लिए, नाम नहीं लेना चाहवागा, बहुत वड्डे पद्धर से प्रमोशन हो रही है कि 4.5 लाख रुपए के कनेडा जाओ, उस कंसल्टेंट के कोल जाते तो 35,000 रुपया एडवांस नॉन रिफंडेबल लिया जाता है, और करीब 250-300 केस महीने का पाँदा, वीज़े किन्ने हैं 10-12 वीज़े 300 के, सो वो 35,000 300 ना गुणा कर लो, वो एजेंट की कमाई है। बाकी जो बच्चे रिफ्यूज़ हो रहे हैं वो इस करके रिफ्यूज़ नहीं हो रहे कि फीस घट है या चंगे तरीके की फाइल नहीं लगती, भी रिफ्यूज़ इस करके हो रहा है कि उस कॉलेज के बच्चों का रेलीवेंट कोर्स नहीं मिलता, पर फिर भी दूजे कोर्सों में पाया जाता सिर्फ अपने 35,000 रुपया एडवांस लैन के चक्कर के। सो अपना कोर्स की रेलीवेंसी जरूर चैक कर लो। मैं प्रोग्राम के शुरू में कहा कि ओम ग्लोबल की जो गल कर लिए, कनेडा, यूके, आस्ट्रेलिया, इतने मुल्कों के शायद ओम ग्लोबल तो बाद किसी टाईअप्स नहीं होंगे, जिन्हें ट्रांसपेरेंट तरीके ने काम करते हैं, शायद कोई कंसल्टेंट मेरे ख्याल से नहीं करता होगा। अपना प्रोफाइल तुसी डिस्कस करके फाइल जितों मर्जी लवाओ, पर एक बार ओम ग्लोबल को अपना प्रोफाइल डिस्कस जरूर कर लो, देख लो कि ऑप्शन की देंगे, कि कोर्स रेलीवेंट मिलता पे, इन्हें रीसेंट वीज़ा देख सकते हो, असं यही कहते कि पिछले 6 महीने के वीज़े देख लो, तुसी कल के वीज़े देख लो, परसों के वीज़े देख लो, जिदन केस अप्लाई करना जाओगे उदन जाके गल करो कि मैंने 2 दिन पुराने वीज़े विखाओ अपने लगे। जेकर एक चंगा कंसल्टेंट है, वड्डी गिणती काम करता, वड्डी तादाद काम करता, तो उसके वीज़े भी लगते होंगे, यही नहीं कि 300 फाइल अंबैसी पाती, कोर्स गलत दिता, विचों 10 वीज़े आ गए तो बल्ले बल्ले, बाकी जो 290 रिफ्यूज़ हो गए उन्होंने तो आप की लेना, 35,000 रुपये लगे रिफ्यूज़ करा दिते कोई गल नहीं। सो ओम ग्लोबल सर्विसिज़ लैन लई तुसी हेठ लिखे नंबर पर कॉल कर सकते हो, 9216192167 9216192167 नंबर पर कॉल करके तुसी सारी जानकारी लै सकते हो यूके, कैनेडा ते आस्ट्रेलिया स्टडी वीज़ा बारे। सो कनेडा लैके एक आखिरी सवाल पूछा, फिर उस तो बाद यूके की गल करेंगे। हूँ अगर बच्चा थोड़े को चल के आता कनेडा जाने के, प्रोफाइल तुम मंग रहे हो जिद वीज़ा चांसिस बहुत वधिया हो? देखो जी मनीष जी, प्रोफाइल की आप गल करिए, ओवरऑल 6 बैंड यानी कि 3 मड्यूल चो 6 बैंड होने चाहिए ने, 1 मड्यूल चो 5.5 अजे भी असी एक्सैप्ट कर रहे हैं, चाहे वह गवर्नमेंट कॉलेज हो चाहे वह प्राइवेट कॉलेज हो, मई इनटेक अजे भी अवेलेबल है, चाहे बच्चे की ग्रैजुएशन की है चाहे प्लस टू की है, तुम 3-6, 1-5 हाँ जी जेकर बच्चा कोई दूर दराडे तो चल के तो कोल आ ही गया ओम ग्लोबल जलंधर ऑफिस या अमृतसर ऑफिस या चंडीगढ़ ऑफिस आ ही गया जी मैं हुणे गल कीती 35,000 दी पर्ची वाली कि ओम ग्लोबल कोई एडवांस पैसे लेगा? देखो जी पिछले 2-3 सालों तो ओम ग्लोबल वालों कोई भी एडवांस पैसा नहीं लिया जाता। बच्चा अगर कहे भी मैं फीस खुद भरनी है या पैसे अपने इन्वेस्ट करने हैं, उसनों ही कह रहे तू अपनी फीसा आप भर ला, खुद भर ला, जे तेनू नहीं लग रहा भी मैं सारी प्रोफाइल से इन्वेस्टमेंट अपनी करनी है। सो वो दोनों ऑप्शन होंगे, फीस आफ्टर वीज़ा भी ले जाती है टोटली, अदरवाइज़ कोई एडवांस नहीं। अगर बच्चा चाहे मैं फीस खुद भरनी है तो वह भी ओम ग्लोबल अपनी कंसल्टेंट फीस कोई भी एडवांस नहीं लेंदा, अदरवाइज़ सारे पैसे ओम ग्लोबल वालों भी इन्वेस्ट किए जाते हैं जी। सो दर्शकों ने फिर तो दस दिए कि किसी तरह का कोई एडवांस देने की लड़ नहीं है, जेकर तुम्हें लगता है कि ओवरऑल 6 बैंड है, किसी एक मड्यूल चो 5.5 बैंड रह गए है, तुहाडा केस डाइसी लगता है, तुम्हें लगता है कि वीज़ा रिफ्यूज़ हो सकता है, तो तुम सारी जिम्मेवारी ओम ग्लोबल के सिर पर सुट सकते हो। सारी मतलब तुम्हारी अंबैसी फीस तक ओम ग्लोबल पे करेगा? हाँ जी हाँ जी, अंबैसी फीस, कॉलेज की फीस, कोई भी तुम्हारी फीस जानी है ओम ग्लोबल पे करेगा, सिर्फ तुम अपना GIC पे करना, GIC बच्चे का आप पे करना। हाँ जी, वो बच्चे की अपनी अमाउंट है, वो वापस बच्चे वापस मिल जानी है। सो चाहे यूके जाना हो, चाहे कनेडा जाना हो, चाहे आस्ट्रेलिया जाना हो, ओवरऑल 6-5 बैंड है, सारी फीस ओम ग्लोबल पे करेगा। पहला रिफ्यूज़ हो चुके हो कोई प्रॉब्लम नहीं, कनेडा जाना चाहते ओम ग्लोबल में संपर्क कर सकते हो। कनेडा तो बाद हूँ आप चलिए यूके वालों, यूके भी बहुत बच्चे गए सितंबर के, सितंबर 2019 के, जनवरी 2020 बहुत बच्चे गए, कई कैश नहीं मिली, ऑफर आ गई, कैश कैंसल कर दी गई, कई कैश आ गई फिर भी कैंसल कर दी गई, वो बच्चे खुंझ गए। हूँ कि
ਅਗਲਾ ਇਨਟੇਕ ਅਪ੍ਰੈਲ ਮਈ ਇਨਟੇਕ ਦੇ ਵਿੱਚ ਜਿਹੜੇ ਕੈਸ ਕੈਨਸਲ ਹੋਏ ਅਮਨੀਸ਼ ਜੀ ਪਹਿਲਾਂ ਤਾਂ ਤੁਹਾਡੀ ਗੱਲ ਉਹ ਸਹੀ ਹੈ ਵੀ 35-35 ਹਜ਼ਾਰ 25-25 ਹਜ਼ਾਰ ਇਕੱਠੇ ਕਰਨ ਵਾਸਤੇ ਫਾਈਲਾਂ ਫੜੀਆਂ ਗਈਆਂ ਕੈਸ ਰਿਕੁਐਸਟਾਂ ਪਾਈਆਂ ਗਈਆਂ ਬੱਚਿਆਂ ਤੋਂ ਫੰਡਾਂ ਦੇ ਨਾਮ ਤੇ ਪੈਸੇ ਲਏ ਗਏ ਜਾਂ ਬੱਚਿਆਂ ਨੂੰ ਇਹ ਕਹਿ ਕੇ ਅਪਲਾਈ ਕੀਤਾ ਵੀ ਇਹ ਤੇਰੇ ਪਾ ਘੱਟ ਪਰਸੈਂਟੇਜ ਆ ਵੀ ਗੈਪ 'ਚ ਅਸੀਂ ਪੂਰਾ ਕਰ ਦਾਂਗੇ ਸਭ ਕੁਝ ਉਹ 20-25-25 ਹਜ਼ਾਰ ਰੁਪਈਏ ਪਿੱਛੇ ਸਾਰੇ ਬੱਚਿਆਂ ਦੀ ਲਾਈਫ ਖਰਾਬ ਕਰਦੇ ਪਏ ਏਜੰਟ ਸੋ ਯੂਕੇ ਜਾਣ ਵਾਲੇ ਬੱਚਿਆਂ ਨੂੰ ਖਾਸ ਹਿਦਾਇਤ ਆ ਅਗਰ ਤੁਸੀਂ ਐਲੀਜੀਬਲ ਹੋ ਤੁਹਾਨੂੰ ਆਪਣੀ ਪ੍ਰੋਫਾਈਲ ਆਪਣੇ ਆਪ ਹੀ ਪਤਾ ਲੱਗ ਜਾਣਾ ਚਾਹੀਦਾ ਹੈ ਕਿਉਂਕਿ 2018 ਪਾਸ ਆਊਟ ਅਤੇ 19 ਪਾਸ ਆਊਟ ਵਿਦਆਊਟ ਆਇਲਸ ਬੱਚਾ ਹੁਣ ਯੂਕੇ ਜਾਊਗਾ ਅਦਰਵਾਈਜ਼ ਯੂਕੇ 'ਚ ਜੇ ਜਾਣਾ ਹੈ ਤੁਹਾਡੇ ਕੋਲ 5.5 ਈਚ ਬੈਂਡ ਹੋਣੇ ਚਾਹੀਦੇ ਨੇ ਅਗਰ ਤੁਸੀਂ ਪਲੱਸ ਟੂ ਕੀਤੀ ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਆ ਤੁਹਾਡੇ ਓਵਰਆਲ 6-5.2 ਮੋਡਿਊਲ 'ਚ ਹੋਣੇ ਜ਼ਰੂਰੀ ਆ ਇਸ ਲਈ ਜਿਨ੍ਹਾਂ ਬੱਚਿਆਂ ਦੀਆਂ ਕੈਸ ਰਿਜੈਕਟ ਹੋਈਆਂ ਜਾਂ ਕੈਸ ਆਏ ਆ ਉਸ ਤੋਂ ਬਾਅਦ ਰਿਜੈਕਟ ਹੋਏ ਆ ਜਾਂ ਇੰਟਰਵਿਊਜ਼ ਰਿਜੈਕਟ ਹੋਈਆਂ ਉਹਨਾਂ ਵਾਸਤੇ ਓਮ ਗਲੋਬਲ ਕੋਲ ਬਹੁਤ ਆਪਸ਼ਨਾਂ ਹੈ ਬਟ ਐਟਲੀਸਟ ਉਹਨਾਂ ਕੋਲ ਆਪਣੇ ਫੰਡ ਹੋਣੇ ਜ਼ਰੂਰੀ ਹੈ ਅਤੇ ਅਸੀਂ ਉਹਨਾਂ ਦੀ ਪ੍ਰੋਫਾਈਲ ਚੈੱਕ ਕਰਾਂਗੇ ਅਤੇ ਤੁਹਾਨੂੰ ਦੱਸਾਂਗੇ ਅਗਰ ਐਲੀਜੀਬਲ ਹੋਊਗਾ ਬੱਚਾ ਤਾਂ ਉਹਨਾਂ ਨੂੰ ਕੇਸ ਅੱਗੇ ਪ੍ਰੋਸੈਸ ਹੋਊਗਾ ਅਦਰਵਾਈਜ਼ ਨਹੀਂ ਕਿਉਂਕਿ ਓਮ ਗਲੋਬਲ ਸਾਰੇ ਪੈਸੇ ਵੀਜ਼ਾ ਤੋਂ ਬਾਅਦ ਇਸ ਲਈ ਲੈ ਰਿਹਾ ਕਿ ਅਸੀਂ ਤੁਹਾਡਾ ਵੀਜ਼ਾ ਤੁਹਾਨੂੰ ਡਿਲੀਵਰ ਕਰੀਏ ਨਹੀਂ ਇਹ ਤੁਹਾਡਾ ਕੈਸ ਤੁਹਾਡਾ ਰਿਜੈਕਟ ਕਰਾਈਏ ਉਹਦੇ ਵਿੱਚ ਨੁਕਸਾਨ ਤੁਹਾਡਾ ਵੀ ਹੈ ਅਤੇ ਓਮ ਗਲੋਬਲ ਦਾ ਆਪਣਾ ਵੀ ਨੁਕਸਾਨ ਹੈ ਜੀ ਸੋ ਹੁਣ ਯੂਕੇ ਦੀ ਗੱਲ ਕਰ ਲਈਏ ਤਾਂ ਪਹਿਲਾਂ ਇਹ ਚਰਚਾ ਚੱਲੀ ਸੀ ਕਿ ਜਿਹਦੇ ਕੋਲ ਆਈਲੈਟਸ ਨਹੀਂ ਹੈਗੀ ਉਹ ਬੱਚਾ ਬਿਨਾਂ ਆਈਲੈਟਸ ਤੋਂ ਜਾ ਸਕਦਾ ਹੈ 60% ਨੰਬਰ ਜਿਹਦੇ ਕੋਲ ਬਾਰ੍ਹਵੀਂ 'ਚ ਅੰਗਰੇਜ਼ੀ 'ਚ ਹੈਗੇ ਆ ਓਵਰਆਲ ਚਾਹੇ 55% ਆ 50% ਆ ਕੋਈ ਪ੍ਰੋਬਲਮ ਨਹੀਂ ਬਾਰ੍ਹਵੀਂ 'ਚ ਜਿਹਦੇ ਕੋਲ 60% ਅੰਗਰੇਜ਼ੀ 'ਚ ਨੰਬਰ ਹੈਗੇ ਉਹਨੂੰ ਆਈਲੈਟਸ ਦੀ ਲੋੜ ਨਹੀਂ ਫਿਰ ਹਵਾ ਚੱਲ ਗਈ ਕਿ 60% ਤੋਂ 65% ਕਰ ਦਿੱਤੇ ਗਏ ਹੁਣ ਚੱਲਦੀ ਪਈ ਕਿ 70% ਅੰਗਰੇਜ਼ੀ 'ਚੋਂ ਨੰਬਰ ਹੈਗੇ ਆ ਤਾਂ ਬੱਚੇ ਨੂੰ ਆਈਲੈਟਸ ਦਾ ਵੇਵਰ ਮਿਲੂਗਾ ਤਾਂ ਬਿਨਾਂ ਆਈਲੈਟਸ ਤੋਂ ਜਾ ਸਕਦਾ ਹੈ ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਆਇਲਸ ਦਾ ਮਤਲਬ ਇਹ ਹੈ ਨਹੀਂ ਗਾ ਵੀ ਤੁਹਾਡੇ ਕੋਲ ਆਇਲਸ ਹੈ ਨਹੀਂ ਗੀ ਅਤੇ ਤੁਸੀਂ ਯੂਕੇ ਜਾ ਸਕਦੇ ਹੋ ਤੁਹਾਡੇ ਕੋਲ ਇੰਗਲਿਸ਼ 'ਚੋਂ 60% ਨੰਬਰ ਆ ਜਾਂ 65 ਜਾਂ 70 ਬੇਸਿਕਲੀ ਗੱਲ ਹੈ ਤੁਹਾਨੂੰ ਇੰਗਲਿਸ਼ ਵਧੀਆ ਤਰੀਕੇ ਨਾਲ ਆਉਣੀ ਚਾਹੀਦੀ ਹੈ ਬੋਲਣੀ ਆਉਣੀ ਚਾਹੀਦੀ ਸਮਝਣੀ ਆਉਣੀ ਚਾਹੀਦੀ ਆ ਜੇ ਅਗਰ 70% ਨੰਬਰ ਨੇ ਤੁਹਾਡੇ ਕੋਲ ਤੁਸੀਂ ਤੁਹਾਡੀ ਸਕਾਈਪ ਇੰਟਰਵਿਊ ਲਈ ਜਾਏਗੀ ਤੁਹਾਡੀ ਟੈਲੀਫੋਨਿਕ ਇੰਟਰਵਿਊ ਵੀ ਹੋ ਸਕਦੀ ਹੈ ਬੇਸਿਕਲੀ ਤੁਹਾਡੀ ਇੰਗਲਿਸ਼ ਚੈੱਕ ਕੀਤੀ ਜਾਣੀ ਹੈ ਇਹਦਾ ਮਤਲਬ ਇਹ ਨਹੀਂ ਗਾ ਵੀ ਤੁਹਾਡੇ 65% ਨੰਬਰ ਹੈ ਤੁਹਾਨੂੰ ਇੰਗਲਿਸ਼ ਆਉਂਦੀ ਹੈ ਫਿਰ ਵੀ ਤੁਹਾਡੀ ਸਕਾਈਪ ਜਾਂ ਟੈਲੀਫੋਨਿਕ ਇੰਟਰਵਿਊ ਹੋਊਗੀ ਤੁਹਾਡੇ ਬੇਸਿਕਲੀ ਪਿਛਲੇ ਯੂਕੇ ਗੌਰਮੈਂਟ ਜਾਂ ਯੂਨੀਵਰਸਿਟੀ ਇਹ ਸੋਚਦੀ ਹੈ ਬੇਸਿਕਲੀ 2 ਸਾਲ 'ਚ ਬੱਚਾ ਇੰਗਲਿਸ਼ ਨਾਲੋਂ ਜੁੜਿਆ ਹੋਵੇ ਯਾਨੀ ਕਿ ਜਾਂ ਤਾਂ ਉਹਦੀ ਆਇਲਸ ਹੋਵੇ ਜਾਂ ਉਹਦੀ ਇੰਗਲਿਸ਼ 'ਚੋਂ 65% ਜਾਂ 70% ਨੰਬਰ ਹੋਣ 65% ਯਾਨੀ ਕਿ ਸਟੇਟ ਬੋਰਡ ਜਾਂ ਸੋਰੀ CBSE ਜਾਂ ICSE ਬੋਰਡ 70% ਨੰਬਰ ਪੰਜਾਬ ਬੋਰਡ ਜਾਂ ਕਿ ਕਿਸੇ ਵੀ ਸਟੇਟ ਤੋਂ ਉਹਦੇ ਇੰਗਲਿਸ਼ 'ਚੋਂ ਨੰਬਰ ਹੋਣੇ ਜ਼ਰੂਰੀ ਆ ਜੀ ਸੋ ਯੂਕੇ ਜਾਣ ਦੇ ਚਾਹਵਾਨ ਬੱਚਿਆਂ ਲਈ ਖੁਸ਼ਖਬਰੀ ਹੈ ਓਮ ਗਲੋਬਲ ਹਜੇ ਵੀ ਅਪ੍ਰੈਲ ਅਤੇ ਮਈ ਸੈਸ਼ਨ ਲਈ ਤੁਹਾਨੂੰ ਸੀਟਸ ਲੈ ਕੇ ਦੇ ਸਕਦਾ ਡਿਟੇਲਸ ਤੁਹਾਨੂੰ ਰਮਨ ਜੀ ਨੇ ਦੱਸ ਦਿੱਤੀ ਹੈ ਕਿ ਜੇਕਰ ਤੁਸੀਂ ਪੰਜਾਬ ਬੋਰਡ ਤੋਂ ਪਾਸ ਹੋ ਤਾਂ 70% ਜੇ ਕਿਸੇ ਤੁਸੀਂ ਜਿਹੜੇ ਸੈਂਟਰਲ ਬੋਰਡ ਤੋਂ ਪਾਸ ਹੋ ਤਾਂ 60-65% ਦਾ ਨੰਬਰ ਚੱਲ ਸਕਦੇ ਆ ਓਵਰਆਲ 55%-60% ਨੰਬਰ ਚੱਲ ਸਕਦੇ 2018 ਪਾਸ 19 ਪਾਸ ਹੋ ਤੁਸੀਂ 12ਵੀਂ ਤੁਸੀਂ ਚੱਲ ਸਕਦੇ ਹੋ ਜੇਕਰ ਤੁਸੀਂ ਗ੍ਰੈਜੂਏਟ ਹੋ ਤੁਹਾਡੀ ਸਟੱਡੀ ਦੇ ਵਿੱਚ 2-4-5 ਸਾਲ ਦਾ ਗੈਪ ਆ ਤੁਸੀਂ ਤਾਂ ਵੀ ਯੂਕੇ ਜਾ ਸਕਦੇ ਹੋ ਗ੍ਰੈਜੂਏਟ ਹੋ ਤਾਂ ਵਿਆਹੇ ਹੋ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ ਬੱਚਾ ਹੈ ਬੱਚੇ ਨੂੰ ਨਾਲ ਲੈ ਕੇ ਜਾ ਸਕਦੇ ਹੋ ਪਹਿਲਾਂ ਤੋਂ ਆਫਰਾਂ ਨਹੀਂ ਆਈਆਂ ਕੈਸ ਕੈਂਸਲ ਹੋ ਗਈਆਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਤੁਸੀਂ ਦੁਬਾਰਾ ਓਮ ਗਲੋਬਲ ਕੋ ਸਰਵਿਸਿਜ਼ ਲੈ ਸਕਦੇ ਹੋ ਔਰ ਮਈ ਸੈਸ਼ਨ 'ਚ ਆਪਣੇ ਯੂਕੇ ਜਾਣ ਦੇ ਸੁਪਨੇ ਪੂਰੇ ਕਰ ਸਕਦੇ ਹੋ ਸੋ ਯੂਕੇ ਜਾਣ ਲਈ ਵੀ 35-35 ਹਜ਼ਾਰ ਦੀ ਰਸੀਦ ਦਾ ਆਪਾਂ ਗੱਲ ਕਰ ਲਈਏ ਕਿ ਓਮ ਗਲੋਬਲ ਯੂਕੇ ਵੀ ਫ੍ਰੀ ਭੇਜੂਗਾ ਪਹਿਲਾਂ ਕੋਈ ਪੈਸਾ ਲਊਗਾ ਵੀਜ਼ੇ ਤੋਂ ਬਾਅਦ ਪੈਸਾ ਲਊਗਾ ਦੇਖੋ ਜੀ ਯੂਕੇ ਫ੍ਰੀ ਭੇਜੂਗਾ ਯਾਨੀ ਕਿ ਫ੍ਰੀ ਮਤਲਬ ਇਹ ਨਹੀਂ ਗਾ ਵੀ ਕੋਈ ਵੀ ਪੈਸਾ ਨਹੀਂ ਲਏਗਾ ਬਟ ਆਫਟਰ ਵੀਜ਼ਾ ਸਾਰੇ ਪੈਸੇ ਲਏ ਜਾਣਗੇ ਉਹਦੀ ਟਿਊਸ਼ਨ ਫੀਸ ਹੈ ਤੁਹਾਡੀ ਉਹਦੀ ਅੰਬੈਸੀ ਫੀਸ ਹੈ ਉਹਦੇ ਇੰਸ਼ੋਰੈਂਸ ਦੇ ਪੈਸੇ ਆਫਟਰ ਵੀਜ਼ਾ ਲਏ ਜਾਣਗੇ ਬਟ ਬੇਸ਼ਰਤੇ ਉਹਦੇ ਕੋਲ ਫੰਡ ਆਪਣੇ ਹੋਣੇ ਜ਼ਰੂਰੀ ਆ ਯਾਨੀ ਕਿ ਚਾਹੇ ਸਪਾਊਸ ਹੋਵੇ ਚਾਹੇ ਸਿੰਗਲ ਫੰਡ ਤੁਹਾਡੇ ਆਪਣੇ ਹੋਣੇ ਚਾਹੀਦੇ ਆ ਕਿਸੇ ਫਾਈਨੈਂਸਰ ਤੋਂ ਨਾ ਕਰਵਾਓ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿਉਂਕਿ ਜੇ ਤੁਸੀਂ ਫਾਈਨੈਂਸਰ ਤੋਂ ਫੰਡ ਕਰਾਓਗੇ ਹੋ ਸਕਦਾ ਤੁਹਾਡੀ ਕਿਤੇ ਨਾ ਕਿਤੇ ਕੈਸ ਕੈਂਸਲ ਵੀ ਹੁੰਦੀ ਆ ਉਹਦੇ ਵਿੱਚ ਨੁਕਸਾਨ ਤੁਹਾਡਾ ਇਸ ਲਈ ਹੋਣਾ ਵੀ ਤੁਸੀਂ ਸਾਨੂੰ ਪੈਸੇ ਵੀ ਨਹੀਂ ਦਿੱਤੇ ਪਰ ਫਿਰ ਵੀ ਨੁਕਸਾਨ ਹੋ ਗਿਆ ਫਾਈਨੈਂਸਰ ਨੂੰ ਪੈਸੇ ਦੇ ਦਿੱਤੇ ਅਤੇ ਉਹਨੇ ਤਾਂ ਆਪਣੇ ਫੰਡਾਂ ਦੇ ਪੈਸੇ ਲੈ ਲੈਣੇ ਆ ਸੋ ਬੇਸਿਕਲੀ ਪਹਿਲਾਂ ਤਾਂ ਆਪਣੀ ਪ੍ਰੋਫਾਈਲ ਅਸੈਸ ਕਰਾਓ ਸਾਡੇ ਤੋਂ ਨਹੀਂ ਕਰਾਉਣੀ ਕਿਸੇ ਚੰਗੇ ਕੰਸਲਟੈਂਟ ਤੋਂ ਹੋਰ ਤੋਂ ਕਰਾਓ ਕਿ ਯੂਕੇ ਤੁਸੀਂ ਜਾ ਸਕਦੇ ਹੋ ਐਕਚੁਅਲ 'ਚ ਤੁਸੀਂ ਐਲੀਜੀਬਿਲਟੀ ਆਪ ਯੂਨੀਵਰਸਿਟੀ ਦੀ ਖੁਦ ਵੈਬਸਾਈਟ 'ਤੇ ਚੈੱਕ ਕਰ ਲਓ ਕਿਸੇ ਸੈਮੀਨਾਰਸ ਨੂੰ ਅਟੈਂਡ ਕਰਕੇ ਉੱਥੇ ਯੂਨੀਵਰਸਿਟੀਆਂ ਦੇ ਰੀਪ੍ਰਜੈਂਟੇਟਿਵ ਨੂੰ ਮਿਲ ਕੇ ਉੱਥੇ ਸਾਰੀਆਂ ਚੀਜ਼ਾਂ ਡਿਸਕਸ ਕਰ ਸਕਦੇ ਹੋ ਸੋ ਇਹ ਸੋਚ ਕੇ ਪਹਿਲਾਂ ਹੀ ਨਾ ਆਪਣੇ ਖਾਤਿਆਂ 'ਚ ਵਿਆਜੀ ਪੈਸੇ ਚੱਕ ਕੇ ਫੰਡ ਪਵਾ ਲਓ ਵੀ ਸਾਡਾ ਤਾਂ ਯੂਕੇ ਦਾ ਵੀਜ਼ਾ ਲੱਗ ਹੀ ਜਾਣਾ ਪਹਿਲਾਂ ਆਪਣੀ ਪ੍ਰੋਫਾਈਲ ਅਸੈਸ ਕਰਾਓ ਕਿਸੇ ਚੰਗੇ ਕੰਸਲਟੈਂਟ ਤੋਂ ਉਸ ਤੋਂ ਬਾਅਦ ਹੀ ਤੁਸੀਂ ਯੂਕੇ ਲਈ ਆਪਣੇ ਫੰਡ ਡਿਪੋਜ਼ਿਟ ਕਰਾਓ ਤੁਹਾਡੇ ਆਪਣੇ ਫੰਡ ਹੋਣੇ ਚਾਹੀਦੇ ਆ
ਤਾਂ ਹੀ ਤੁਹਾਡਾ ਯੂਕੇ ਦਾ ਵੀਜ਼ਾ ਲੱਗੂਗਾ। ਅਗਰ ਤੁਸੀਂ ਕਿਸੇ ਤੋਂ ਤੁਹਾਨੂੰ ਕੋਈ ਏਜੰਟ ਇਹ ਕਹਿੰਦਾ ਵੀ ਹਾਂਜੀ ਫੰਡ ਅਸੀਂ ਕਰ ਦਿੰਦੇ ਹਾਂ ਸਾਰਾ ਕੁਛ ਅਸੀਂ ਕਰਦੇ ਹਾਂ, ਹੋ ਸਕਦਾ ਤੁਹਾਡਾ ਵੀਜ਼ਾ ਵੀ ਲੱਗ ਜੇ ਇਨ ਫਿਊਚਰ ਜਦੋਂ ਤੁਸੀਂ ਅੱਗੇ ਵੀਜ਼ਾ ਐਕਸਟੈਂਸ਼ਨ ਪਾਉਣੀ ਹੈ ਤਾਂ ਤੁਹਾਨੂੰ ਉਸ ਟਾਈਮ ਇਸ ਗੱਲ ਦਾ ਸੱਚਾਈ ਦਾ ਪਤਾ ਲੱਗਣਾ ਵੀ ਮੇਰੇ ਨਾਲ ਹੋਇਆ ਕੀ ਹੈ ਜੀ। ਸੋ 9161 9167 ਨੰਬਰ 'ਤੇ ਕਾਲ ਕਰ ਸਕਦੇ ਹੋ 9216 9216 7। ਕੈਨੇਡਾ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਯੂਕੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਆਸਟ੍ਰੇਲੀਆ ਸਟੱਡੀ ਵੀਜ਼ਾ ਭਾਰਤ ਭਾਵੇਂ ਅਸੈਸਮੈਂਟ ਲੈਵਲ 3 'ਚ ਆ ਗਿਆ ਹੈ ਫਿਰ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਉਮੀਦ ਕਰਦੇ ਹਾਂ ਕਿ ਕੈਨੇਡਾ ਅਤੇ ਯੂਕੇ ਦੇ ਡਾਊਟਸ ਕਲੀਅਰ ਹੋ ਗਏ ਹੋਣਗੇ। ਜੇਕਰ ਫਿਰ ਵੀ ਕੋਈ ਡਾਊਟ ਰਹਿ ਗਿਆ, ਹਜੇ ਕੋਈ ਲੱਗਦਾ ਹੈ ਕਿ ਮੇਰਾ ਪ੍ਰੋਫਾਈਲ ਇੱਦਾਂ ਦਾ ਹੈ, ਪਤਾ ਨਹੀਂ ਮੈਨੂੰ ਵੀਜ਼ਾ ਮਿਲਣਾ ਕਿ ਨਹੀਂ ਮਿਲਣਾ, ਪਤਾ ਨਹੀਂ ਮੇਰੇ ਨਾਲ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਵਾਲੀ ਸਕੀਮ ਚੱਲਣੀ ਹੈ ਕਿ ਨਹੀਂ ਚੱਲਣੀ, ਆ ਨੰਬਰ ਤੁਹਾਡੇ ਲਈ ਲਿਖਿਆ ਗਿਆ 9161 9167। ਇਸ ਨੰਬਰ 'ਤੇ ਕਾਲ ਕਰਕੇ ਇਹਨਾਂ ਦੇ ਕਿਸੇ ਵੀ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ ਔਰ ਜਾਣਕਾਰੀ ਲਓ। ਚੰਗੀ ਲੱਗੇ ਜਾਣਕਾਰੀ ਤਾਂ ਜ਼ਰੂਰ ਅਪਲਾਈ ਕਰੋ। ਜਿਹੜਾ ਏਜੰਟ ਪਹਿਲਾਂ 10 15 20 30 50 ਹਜ਼ਾਰ ਮੰਗਦਾ ਹੈ ਨਾ ਅਪਲਾਈ ਕਰੋ ਉਹਦੇ ਕੋਲੋਂ। ਅੱਜ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ, ਅੱਜ ਵੀਜ਼ਾ ਲੈਣ ਵੱਲ ਨੂੰ ਨਹੀਂ ਕੋਈ ਤੁਰ ਰਿਹਾ, ਅੱਜ ਸਿਰਫ ਆਪਣਾ 10 15 20 ਹਜ਼ਾਰ ਰੁਪਇਆ ਇਕੱਠਿਆ ਕਰਨ ਨੂੰ ਤੁਰਦਾ ਪਿਆ। ਵੇਖਣ 'ਚ ਇੰਡਸਟਰੀ ਬਹੁਤ ਵੱਡੀ ਲੱਗਦੀ ਹੈ, ਏਜੰਟਾਂ ਦੇ ਕੋਲੋਂ ਦਫ਼ਤਰਾਂ ਦੇ ਕਿਰਾਏ ਤੱਕ ਨਹੀਂ ਨਿਕਲਦੇ ਪਏ, ਸਟਾਫ ਦੀਆਂ ਤਨਖਾਹਾਂ ਤੱਕ ਨਹੀਂ ਨਿਕਲਦੀਆਂ ਪਈਆਂ। ਕਿਉਂ? ਕਿਉਂਕਿ ਕਰੀਬੀ ਨਾਲ ਜਾਣਦੇ ਆ ਏਜੰਟ ਨੂੰ ਇਸ ਇੰਡਸਟਰੀ ਨੂੰ। 10 10 15 15 ਹਜ਼ਾਰ ਰੁਪਇਆ ਤੁਹਾਡੇ ਕੋਲੋਂ ਆਪਣੀ ਕੰਪਨੀ ਫੀਸ ਲਈ ਜਾਂਦੀ ਹੈ, ਤੁਹਾਡਾ ਪ੍ਰੋਫਾਈਲ ਐਲੀਜੀਬਲ ਹੈ ਜਾਂ ਨਹੀਂ ਹੈ ਉਸ ਨੂੰ ਕੋਈ ਨਹੀਂ ਦੇਖ ਰਿਹਾ। 15 ਹਜ਼ਾਰ ਤੁਹਾਡੇ ਕੋਲ ਆ, ਤੁਹਾਡੇ ਵਰਗੇ 20 ਬੰਦੇ ਅਪਲਾਈ ਕਰ ਗਏ, ਜਿੰਨੇ 3.5-3 ਲੱਖ ਰੁਪਇਆ ਉਹਨਾਂ ਦਾ ਬਣ ਜਾਣਾ, ਉਹਦੇ ਨਾਲ ਦਫ਼ਤਰਾਂ ਦੇ ਖਰਚੇ ਨਿਕਲਣੇ ਆ, ਉਹਦੇ ਨਾਲ ਸਟਾਫ ਦੀਆਂ ਤਨਖਾਹਾਂ ਨਿਕਲਣੀਆਂ, ਤੁਹਾਡਾ ਵੀਜ਼ਾ ਆਵੇ ਨਾ ਆਵੇ ਹੂ ਕੇਅਰਸ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਵੀਜ਼ਾ ਆਵੇ ਨਾ ਆਵੇ ਕੋਈ ਗੱਲ ਨਹੀਂ। ਪਰ ਜਿਹੜਾ ਬੰਦਾ ਤੁਹਾਡੇ ਕੋਲ ਪੈਸਾ ਲੈ ਹੀ ਨਹੀਂ ਰਿਹਾ, ਪੈਸਾ ਲੈ ਹੀ ਵੀਜ਼ਾ ਲੱਗਣ ਤੋਂ ਬਾਅਦ ਰਿਹਾ ਹੈ, ਕਿਤੇ ਨਾ ਕਿਤੇ ਤਾਂ ਉਹ ਤੁਹਾਡੇ ਪ੍ਰੋਫਾਈਲ ਨੂੰ ਵੀਜ਼ੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ। ਕਿਉਂਕਿ ਅੰਬੈਸੀ ਫੀਸ ਹੀ ਲਾ ਲਓ ਆਪਾਂ, ਯੂਕੇ ਦੀ ਅੰਬੈਸੀ ਫੀਸ ਦੀ ਗੱਲ ਕਰ ਲਈਏ, 5 ਦਿਨ 'ਚ ਜੇ ਵੀਜ਼ਾ ਚਾਹੀਦਾ 55 ਹਜ਼ਾਰ ਰੁਪਇਆ ਅੰਬੈਸੀ ਫੀਸ ਆ। ਸੁਪਰ ਪ੍ਰਾਇਰਟੀ 'ਚ ਵੀਜ਼ਾ ਲਾਉਣਾ ਤਾਂ 1,25,000 ਰੁਪਇਆ ਅੰਬੈਸੀ ਫੀਸ ਆ। ਜੇ ਇੱਕ ਬੰਦਾ 1,25,000 ਤੁਹਾਡੇ ਉੱਤੇ ਲਾਉਂਦਾ ਪਿਆ ਹੈ ਤਾਂ ਕੁਛ ਸੋਚ ਕੇ ਲਾਊਗਾ ਨਾ। ਜੇ ਵੀਜ਼ਾ ਰਿਫਿਊਜ਼ ਹੋ ਗਿਆ ਤਾਂ 1,25,000 ਅੰਬੈਸੀ ਫੀਸ ਮਿੱਟੀ ਹੋ ਜਾਣੀ ਹੈ, ਇੰਸ਼ੋਰੈਂਸ 'ਚੋਂ ਪੈਸੇ ਕੱਟ ਕੇ ਆਉਣੇ ਆ, ਫੀਸ 'ਚੋਂ ਪੈਸੇ ਕੱਟ ਕੇ ਆਉਣੇ ਆ, ਫੰਡਸ ਤੁਹਾਡੇ ਕੋਲ ਨਹੀਂ ਹੈਗੇ, ਕਰੀਬ ਏਜੰਟ 2.5-3 ਲੱਖ ਰੁਪਏ ਤੋਂ ਥੱਲੇ ਆ ਜਾਣਾ। ਇੱਕ ਏਜੰਟ ਤਨਖਾਹਾਂ ਕੱਢਣ ਲਈ 3 ਲੱਖ ਰੁਪਏ ਤੁਹਾਡੇ ਇਕੱਠਾ ਕਰਦਾ, ਇੱਕ ਏਜੰਟ ਤੁਹਾਡੇ 3 ਲੱਖ ਰੁਪਏ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਫੀਸਿਸ ਵੱਖਰੀਆਂ। ਸੋ ਤੁਹਾਡਾ ਪ੍ਰੋਫਾਈਲ ਉਹ ਏਜੰਟ ਤਾਂ ਹੀ ਫੜੂਗਾ ਜੇ ਵੀਜ਼ੇ ਵੱਲ ਨੂੰ ਤੁਹਾਡਾ ਪ੍ਰੋਫਾਈਲ ਲੱਗਦਾ ਹੋਊਗਾ। ਹਾਂ, ਤੁਸੀਂ ਆਪਣੀਆਂ ਫੀਸਾਂ ਭਰਨੀਆਂ, ਆਪ ਭਰ ਲਓ, ਕੋਈ ਪ੍ਰੋਬਲਮ ਨਹੀਂ, ਜ਼ਰੂਰੀ ਪੈਕੇਜ ਨਹੀਂ ਕਰਨਾ, ਪਰ ਮਤਲਬ ਇਹ ਹੈ ਕਿ ਕੰਸਲਟੈਂਟ ਉਸ ਦੇ ਕੋਲ ਜਾਓ ਜਿਹਨੂੰ ਤੁਹਾਡਾ ਸਿਰਫ ਵੀਜ਼ੇ ਦਾ ਲਾਲਚ, ਤੁਹਾਡੇ ਐਡਵਾਂਸ 10 15 20 30 35 ਹਜ਼ਾਰ ਦਾ ਲਾਲਚ ਨਹੀਂ ਹੈ। ਸੋ ਆਸਟ੍ਰੇਲੀਆ ਆਫਟਰ ਵੀਜ਼ਾ ਦੀ ਆਪਾਂ ਗੱਲ ਕੀਤੀ ਸੀ, ਅਸੈਸਮੈਂਟ ਲੈਵਲ 3 ਦੇ ਵਿੱਚ ਆ ਗਿਆ ਅਤੇ ਪੰਜਾਬ ਦੇ ਲੋਕ ਡਰ ਗਏ, ਕੰਸਲਟੈਂਟ ਵੀ ਡਰ ਗਏ ਕਿ ਸ਼ਾਇਦ ਹੁਣ ਆਸਟ੍ਰੇਲੀਆ ਦੇ ਸ਼ਾਇਦ ਵੀਜ਼ੇ ਨਾ ਆਓ। ਤੁਸੀਂ ਬੜੇ ਟੌਰ ਦੇ ਨਾਲ ਕਹਿ ਰਹੇ ਹੋ ਕਿ ਵੀਜ਼ਾ ਲੱਗਣ ਤੋਂ ਬਾਅਦ ਆਸਟ੍ਰੇਲੀਆ 'ਚ ਵੀ ਪੈਸੇ ਲਵਾਂਗੇ? ਦੇਖੋ ਜੀ, ਆਪਾਂ ਪਿਛਲੇ 2-3 ਸਾਲਾਂ ਦਾ ਰਿਕਾਰਡ ਚੈੱਕ ਕਰੀਏ ਓਮ ਗਲੋਬਲ ਦਾ, ਨਾ ਤਾਂ ਅਸੈਸਮੈਂਟ ਲੈਵਲ 1 'ਚ ਆ ਕੇ 2 'ਚ ਆ ਕੇ ਓਮ ਗਲੋਬਲ ਨੂੰ ਕੋਈ ਫਰਕ ਪਿਆ, ਨਾ ਲੈਵਲ 3 'ਚ ਆ ਕੇ, ਕਿਉਂਕਿ ਵੀਜ਼ਾ ਦਾ ਇੱਕ ਕੰਮ ਵਰਕ ਪੂਰੀ ਟੀਮ ਓਮ ਗਲੋਬਲ ਦੀ ਕਰ ਰਹੀ ਹੈ, ਖਾਸ ਕਰਕੇ ਮਿਸਟਰ ਸੁਮਿਤ ਖੰਨਾ ਜੀ ਜੋ ਕਿ ਆਸਟ੍ਰੇਲੀਅਨ ਮਾਈਗ੍ਰੇਸ਼ਨ ਏਜੰਟਸ ਹੈ, ਉਹਨਾਂ ਦੇ ਤਰੀਕੇ ਉਹਨਾਂ ਨੇ ਸਾਨੂੰ ਸਿਖਾਇਆ ਵੀ ਕਿੱਦਾਂ ਪ੍ਰੋਫਾਈਲ 'ਤੇ ਵਰਕ ਕਰਨਾ। ਸੋ ਬੇਸਿਕਲੀ GT ਹੀ ਇੱਕ ਮੇਨ ਚੀਜ਼ ਹੈ ਜਿਸ 'ਤੇ ਬਹੁਤ ਤਰੀਕੇ ਨਾਲ ਵਰਕ ਕੀਤਾ ਜਾਂਦਾ ਹੈ ਓਮ ਗਲੋਬਲ ਦੀ ਪੂਰੀ ਟੀਮ ਵੱਲੋਂ। ਅਸੈਸਮੈਂਟ ਲੈਵਲ 1 'ਚ ਆ ਗਈ ਹੈ, ਚਾਹੇ ਲੈਵਲ 2 'ਚ ਆਈ ਗਈ ਹੈ, ਲੈਵਲ 3 'ਚ ਹੈ, ਓਮ ਗਲੋਬਲ ਦਾ ਸਕਸੈਸ ਰੇਟ ਉੱਦਾਂ ਹੀ ਚੱਲ ਰਿਹਾ। ਬੇਸਿਕਲੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਓਮ ਗਲੋਬਲ ਦਾ ਫੇਸਬੁੱਕ ਪੇਜ ਦੇਖੋ ਜਾਂ ਕਿਸੇ ਸਟੂਡੈਂਟ ਨੂੰ ਮਿਲੋ, ਉਹਨਾਂ ਦੇ ਰਿਵਿਊਜ਼ ਲਓ ਵੀ ਓਮ ਗਲੋਬਲ ਦੀ ਆਸਟ੍ਰੇਲੀਆ ਵਿੱਚ ਸਰਵਿਸ ਕਿੱਦਾਂ ਦੀ ਹੈ। ਸੋ ਬੇਸਿਕਲੀ ਮੈਂ ਪਿਛਲੇ ਸਾਲ 250-300 ਬੱਚਾ ਇਕੱਲੇ ਆਸਟ੍ਰੇਲੀਆ 'ਚ ਹੀ ਭੇਜਿਆ ਹੈ। ਬੇਸਿਕਲੀ ਇਸ ਚੀਜ਼ ਨੂੰ ਮੁੱਖ ਰੱਖਦੇ ਫੀਸ ਆਫਟਰ ਵੀਜ਼ਾ ਚਾਹੇ ਬਿਫੋਰ ਵੀਜ਼ਾ ਤੁਸੀਂ ਪੇ ਕਰੋ, ਅਗਰ ਤੁਸੀਂ ਐਲੀਜੀਬਲ ਹੋ ਤਾਂ ਹੀ ਤੁਹਾਡਾ ਕੇਸ ਅੱਗੇ ਪ੍ਰੋਸੈਸ ਅੰਬੈਸੀ ਤੱਕ ਪਹੁੰਚਾਇਆ ਜਾਏਗਾ। ਸਾਨੂੰ ਡਾਊਟ ਲੱਗਦਾ ਵੀ ਤੁਹਾਡਾ ਵੀਜ਼ਾ ਨਹੀਂ ਲੱਗ ਸਕਦਾ ਕਿਤੇ ਨਾ ਕਿਤੇ, ਫਿਰ ਵੀ ਅਸੀਂ ਤੁਹਾਨੂੰ ਇੱਕ ਰਿਕੁਐਸਟ ਕਰਾਂਗੇ ਵੀ ਤੁਸੀਂ ਆਪਣੇ ਕਾਗਜ਼ ਵਾਪਸ ਲੈ ਜਾਓ, ਤੁਹਾਡਾ ਵੀਜ਼ਾ ਲੱਗਣ ਦੇ ਚਾਂਸਸ ਨਹੀਂ ਲੱਗ ਰਹੇ ਜੀ। ਸੋ ਜਿਹੜਾ ਆਸਟ੍ਰੇਲੀਆ ਵਾਲਾ ਹੈ, ਇੱਕ +2 ਪਾਸ ਬੱਚੇ ਨੂੰ ਤੁਸੀਂ ਜ਼ਿਆਦਾ ਇਨਵਾਈਟ ਕਰ ਰਹੇ ਹੋ ਗ੍ਰੈਜੂਏਟ ਬੱਚੇ ਨੂੰ? ਦੋਨੇ ਬੱਚੇ ਐਲੀਜੀਬਲ ਹੈ ਅਗਰ +2 ਪਾਸ ਹੈ। ਅਗਰ ਉਹ 2019 ਪਾਸ ਆਊਟ ਹੈ, 19 ਮੀਨਸ 2019 ਤੋਂ ਪਾਸ ਆਊਟ ਹੈ, ਉਹਦੇ 65% ਨੰਬਰ ਹੈ ਪੰਜਾਬ ਬੋਰਡ CBSE ਹੈ, 60% ਨੰਬਰ ਹੈ, ਓਵਰਆਲ 6 ਬੈਂਡ ਹੈ, 2 ਮੋਡਿਊਲ 'ਚੋਂ 5.5 ਬੈਂਡ ਹੈ, ਤਾਂ ਆਸਟ੍ਰੇਲੀਆ ਜਾ ਸਕਦਾ ਹੈ। ਅਗਰ ਤੁਸੀਂ 2018 ਪਾਸ ਆਊਟ ਹੋ, ਤੁਹਾਡੇ 70-75% ਨੰਬਰ ਨੇ, ਤੁਸੀਂ 6 ਈਚ ਬੈਂਡ ਨੇ, ਤੁਸੀਂ ਆਸਟ੍ਰੇਲੀਆ ਤਾਂ ਵੀ ਜਾ ਸਕਦੇ ਹੋ। ਅਗਰ ਤੁਹਾਡੇ ਕੋਲ ਗੈਪ ਦੀ ਜਸਟੀਫਿਕੇਸ਼ਨ ਹੈ, ਤੁਸੀਂ ਕਿਸੇ ਕਾਲਜ ਜਾਂ ਯੂਨੀਵਰਸਿਟੀ 'ਚ ਡਿਗਰੀ ਕਰਦੇ ਪਏ ਹੋ, ਉਹ ਛੱਡ ਕੇ ਜਾਣਾ ਚਾਹੁੰਦੇ ਹੋ ਜੀ। ਸੋ ਦਰਸ਼ਕਾਂ ਨੂੰ ਦੱਸਦੀ ਕਿ ਓਮ ਗਲੋਬਲ ਦੇ ਵੀਜ਼ਾ ਐਕਸਪਰਟ ਰਮਨ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਸਮਾਂ ਘੱਟ ਹੈ ਸ਼ੋਅ ਦੇ ਵਿੱਚ, ਬਹੁਤੇ ਸ਼ੋਅ ਨੂੰ ਅੱਗੇ ਨਹੀਂ ਵਧਾ ਪਾਵਾਂਗੇ, ਪਰ ਜਾਂਦੀ ਵਾਰ ਇੱਕ ਸੁਨੇਹਾ ਦੇ ਦਈਏ।
ਤੁਸੀਂ ਅੱਜ ਇਸ ਸ਼ੋਅ ਨੂੰ ਦੇਖਿਆ, ਉਮੀਦ ਕਰਦੇ ਹਾਂ ਬਹੁਤ ਸਾਰੀ ਗੱਲਾਂ ਕਲੀਅਰ ਹੋ ਗਈਆਂ। ਦੁਨੀਆ ਦੇ ਕਿਸੇ ਵੀ ਮੁਲਕ 'ਚ ਪੜ੍ਹਾਈ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ, ਜੇਕਰ ਓਮ ਗਲੋਬਲ ਤੁਹਾਡਾ ਕੇਸ ਲੈਂਦਾ ਹੈ, ਚਾਹੇ ਉਹ ਸਿੰਗਲ ਹੋ ਚਾਹੇ ਮੈਰਿਡ ਹੋ, ਸਪਾਊਸ ਨਾਲ ਜਾਣਾ ਚਾਹੁੰਦੇ ਹੋ, ਕੋਈ ਵੀ ਕੇਸ ਤੁਹਾਡਾ ਓਮ ਗਲੋਬਲ ਲੈਂਦਾ ਹੈ, ਇਸ ਚੀਜ਼ ਦੀ ਸ਼ੋਰਿਟੀ ਹੈ, ਕੋਈ ਵੀ ਬ੍ਰਾਂਚ ਤੁਹਾਡੇ ਕੋਲ ਪੈਸੇ ਮੰਗਦੀ ਹੈ, ਤਾਂ ਇੱਕ ਵਾਰ ਸਾਨੂੰ ਜ਼ਰੂਰ ਇਨਫੋਰਮ ਕਰੋ, ਕਿਉਂਕਿ ਬੜੇ ਕਹਿ ਲਓ ਕੌਨਫੀਡੈਂਸ ਦੇ ਨਾਲ ਇੱਥੇ ਐਕਸਪਰਟ ਜਦੋਂ ਆਉਂਦੇ ਨੇ ਓਮ ਗਲੋਬਲ ਦੇ, ਉਹ ਕਹਿੰਦੇ ਕਿ ਸਾਡੀ ਕੋਈ ਵੀ ਬ੍ਰਾਂਚ ਐਡਵਾਂਸ ਪੈਸਾ ਨਹੀਂ ਲੈਂਦੀ, ਚਾਹੇ ਤੁਸੀਂ ਕਨੇਡਾ ਜਾਣਾ, ਚਾਹੇ ਤੁਸੀਂ ਯੂਕੇ ਜਾਣਾ, ਚਾਹੇ ਤੁਸੀਂ ਆਸਟ੍ਰੇਲੀਆ ਜਾਣਾ ਹੈ, ਪ੍ਰੋਫਾਈਲ ਜੇਕਰ ਤੁਹਾਡਾ ਐਲੀਜੀਬਲ ਹੋਇਆ, ਬ੍ਰਾਂਚ ਨੇ ਤੁਹਾਡਾ ਕੇਸ ਫੜਿਆ, ਅਤੇ ਪੈਸੇ ਉਦੋਂ ਲੈਣਗੇ ਜਦੋਂ ਤੁਹਾਡਾ ਵੀਜ਼ਾ ਲੱਗ ਜਾਊਗਾ। ਤੁਸੀਂ ਆਪਣੀ ਫੀਸਾਂ ਆਪ ਭਰਨੀਆਂ ਚਾਹੁੰਦੇ ਹੋ, ਮੋਸਟ ਵੈਲਕਮ, ਭਰੋ ਫੀਸਾਂ, ਆਪਣੀ ਕੰਪਨੀ ਫੀਸ ਜੋ ਵੀ ਹੈ ਉਹ ਵੀਜ਼ਾ ਲੱਗਣ ਤੋਂ ਬਾਅਦ ਲਈ ਜਾਊਗੀ। ਕਿਸੇ ਵੀ ਪੁਆਇੰਟ 'ਤੇ ਆ ਕੇ ਇਹ ਨਹੀਂ ਕਿਹਾ ਜਾਂਦਾ ਕਿ 5-10-15 ਹਜ਼ਾਰ ਰੁਪਇਆ ਐਡਵਾਂਸ ਦੇ ਦਿਓ ਤਾਂ ਕੰਮ ਕਰਾਂਗੇ। ਸੋ ਜ਼ਿਆਦਾ ਜਾਣਕਾਰੀ 9161-9167 ਨੰਬਰ 'ਤੇ ਕਾਲ ਕਰ ਸਕਦੇ ਹੋ। ਰਮਨ ਜੀ, ਬਹੁਤ ਬਹੁਤ ਸ਼ੁਕਰੀਆ ਕਰਦਾ। ਸਤਿ ਸ਼੍ਰੀ ਅਕਾਲ ਜੀ।